दोस्तों नेंद्र को ज्ञानवी वालों सत श्री अकाल प्रवान करो। सब तो पहला खबरां दा पहला हिस्सा। नवी दिल्ली तो खबर, कांग्रेस के कौमी प्रधान रहे राहुल गांधी ने आज कोविड-19 के मुद्दे पर प्रेस कॉन्फ्रेंस की है। राहुल ने इस गल पर जोर दिता है कि सरकार वालों लाया करफ्यू बिल्कुल फेल रहा है। एक होर खबर नवी दिल्ली तो आई है, पूर्वी लद्दाख च असल कंट्रोल रेखा के नाल नाल भारत चीन दी फौजां दरमियान जारी टकरा साल 2017 च डोकलाम च वापरे घटनाक्रम नालों वड्डा फौजी टकरा साबित हो सकता है। सिखली फौजी सूत्र कहते हैं कि भारत ने पेंगोंग त्सो ते गलवान वादी च अपनी नफरी वधा दी है। अज इस कसूती स्थिति के मद्देनज़र केंद्रीय रक्षा मंत्री राजनाथ सिंह ने फौजां दे आला मुखियां नाल गलबात की है। भारत च कोरोना वायरस के लगातार चौथे दिन 6,000 तो वध केस सामने आने नाल पीड़ितों की कुल गिनती वध के 1,38,845 तक चल गई है। पिछले 24 घंटे 154 होर मौतां होने नाल मृतकों की गिनती 4,021 तक पुजी है। जॉन हॉपकिंस यूनिवर्सिटी के अंकड़े मुताबिक भारत ईरान को पछाड़ के पहले 10 मुल्कों की सूची च शामिल हो गया है। तो जे 24 घंटे की गल करिए 635 होर नवे केस भारत में दर्ज किए गए। दिल्ली के एम्स 58 वर्या के सफाई कामे सैनिटेशन सुपरवाइजर की कोरोना कारण मौत हुई है। वह वेंटीलेटर से सी ते एतवार उसकी सेहत ज़्यादा ढिली हो गई। एम्स का पक्का मुलाजम सी ते ओपीडी से तैनात रहा। महाराष्ट्र पुलिस उत्ते कोरोना वायरस कहर बन के टुट पिया। ताज़ा अंकड़ों मुताबिक सूबे 18 पुलिस मुलाजमान के हुण तक कोरोना कारण जान जा चुकी है, जबकि 1,809 होर मुलाजम वायरस तो पीड़ित ने। मुलाजम पीड़ितों च 194 अधिकारी भी शामिल है। और नाल दी नाल दसी है तो मुंबई च 12 पुलिसकर्मियों की मौत हुई है, जिन्हां चों एक तो 30 साल तो भी थोड़ी उम्र का सी। करनाल विच अज 3 होर करोना केस आ गए ने। चंडीगढ़ विच 1.5 साल बच्चे समेत 2 लोगों को करोना होने की पुष्टि हुई है। नवी दिल्ली मुंबई तो रिपोर्टा अनुसार 2 महीनों के वक्फे मगरों देश में घरेलू उड़ाना नाल हवाई सेवावान आरंभ हो गई हैं। हालांकि इन मौके उत्ते 82 उड़ाना रवानगी ते आमद दोवें रद्द किए जाने करके दिल्ली के इंदिरा गांधी कौमांतरी हवाई अड्डे ते वड्डी गिनती मुसाफरों खज्जल खुआर होना पिया। दिल्ली हवाई अड्डे ते उतरन वाले जाने वाले 82 उड़ाना रद्द किए जाने नाल टर्मीनल 3 ते यात्रियों का गुस्सा सिखरां ते देखा गया। यात्रियों ने शिकायत की कि उन्होंने उड़ाना रद्द करने बारे समय सूचित नहीं किया गया। उंज दिल्ली तो 125 उड़ाना भेजन ते 118 दे आउण ते बंदोबस्त किए गए सन। समाजिक दूरी के नियम नूं सख्ती नाल लागू करन, मूँह उत्ते मास्क ते हत्थां ते दस्ताने पा के हवाई अड्डे पुजन की हिदायत उत्ते संबंधित स्टाफ ते उड़ान अमले वालों सख्ती वरती गई। हवाई अड्डे उत्ते यात्रियों दीआं लंबीआं कतारां देखीआं गईआं। अमले दे लोक यात्रियों नूं मास्क दस्ताने दिंदे दिखाई दित्ते। कईआं ने एहतियात वजों मूँह उपर प्लास्टिक की शील्ड भी पहनी हुई सी। उंज हवाई अड्डे उपर मुसाफरां की गिनती पक्षों शांति देखी गई, क्योंकि इत्थे रोज़ाना हज़ारां की गिनती च मुसाफर आउंदे ने। नवी दिल्ली तो रिपोर्टां आईआं, लॉकडाउन करके वख-वख थाईं फसे लोकां च 5 साला विहान शर्मा भी शामिल सी। वो दिल्ली च अपने दादकियां कोल फस के रह गया सी। और केंद्र सरकार ज्यों ही घरेलू उड़ाना शुरू कीतियां तां विहान शर्मा इकला हवाई सफ़र करके दिल्ली तो बंगलौर पुजा। वो करीब 3 महीने बाद अपनी माँ मनजीश शर्मा नूं मिलिया, जो बंगलौर हवाई अड्डे ते उस नूं लैण वास्ते पुजी हुई सी। मुंबई तो रिपोर्टां पैसे की तंगी करके साल पहला हवाई सेवावां मुअत्तल करन वाली जैट एयरवेज़ ने विदेश में फसे भारतीयों नूं वापस लियाउण लई केंद्र सरकार वल्लों विडे वंदे भारत मिशन लई अपने 2 बोइंग जहाज़ां की पेशकश कर दित्ती है। अज आदमपुर हवाई अड्डे उत्तों भी 2 महीनों मगरों उड़ाना लथियां। मोहाली कौमांतरी हवाई अड्डे ते 2 महीने बाद चहल पहल देखने मिली। मोहाली तो पहली उड़ान सवेरे करीब 12:45 दिल्ली वल रवाना हुई, जबकि 11:00 मुंबई तो पहली उड़ान मोहाली पुजी। एयरपोर्ट अथॉरिटी वालों लंघे दिन पूरे हवाई अड्डे को सैनिटाइज़ किया गया सी। अमृतसर साहब तो खबरें, कोरोना महामारी दौरान केंद्र सरकार वालों शुरू कीतियां घरेलू उड़ाना के पहले दिन मुंबई अमृतसर मुंबई उड़ान रद्द हो गई, जबकि जयपुर तो आई एक उड़ान अमृतसर तो यात्रियों को पटना लेके रवाना हुई। और सारा दिन कुल 5 घरेलू उड़ाना इतों चलिया।
ਹੁਣ ਤੁਹਾਨੂੰ ਮੌਸਮ ਦੀ ਗੱਲ ਦੱਸੀਏ। ਅੰਤਾਂ ਦੀ ਪੈਰੀ ਗਰਮੀ ਕਾਰਨ ਟੂਟੀਆਂ ਅਤੇ ਨਲਕਿਆਂ 'ਚ ਪੰਜਾਬ 'ਚ ਦੁਪਹਿਰ ਵੇਲੇ ਲੋਕਾਂ ਨੇ ਨਲਕੇ ਜਾਂ ਟੂਟੀਆਂ ਗੇੜਨੀਆਂ ਅਤੇ ਛੇੜਨੀਆਂ ਛੱਡ ਦਿੱਤੀਆਂ। ਸੂਈਆਂ ਅਤੇ ਟੋਬਿਆਂ ਵਿੱਚ ਪਾਣੀ ਉਬਾਲੇ ਛੱਡਣ ਵਾਂਗ ਹੋ ਗਿਆ। ਲੋਕਾਂ ਨੇ ਤੌਬਾ ਤੌਬਾ ਗਰਮੀ ਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਮਾਲਵਾ ਪੱਟੀ 'ਚ ਲਗਾਤਾਰ 3 ਦਿਨਾਂ ਤੋਂ ਤਪਣ ਲੱਗੇ ਮੌਸਮ ਕਾਰਨ ਸਾਉਣੀ ਦੀ ਮੁੱਖ ਫਸਲ ਨਰਮੇ ਨੇ ਸੜਨਾ ਸ਼ੁਰੂ ਕਰ ਦਿੱਤਾ, ਜਿਸ ਨਾਲ ਨਰਮਾ ਪੱਟੀ ਦੇ ਕਿਸਾਨਾਂ 'ਚ ਘਬਰਾਹਟ ਪਾਈ ਜਾ ਰਹੀ ਹੈ। ਚੰਡੀਗੜ੍ਹ ਤੋਂ ਰਿਪੋਰਟਾਂ ਅਨੁਸਾਰ ਪੰਜਾਬ 'ਚ ਵਧਦੀ ਤਪਸ਼ ਨੇ ਪੰਜਾਬ ਨੂੰ ਹਾਲੋਂ ਬੇਹਾਲ ਕਰ ਦਿੱਤਾ। ਲੋਕਾਂ ਖਾਸ ਕਰਕੇ ਗਰੀਬ ਗੁਰਬੇ ਲਈ ਇਹ ਗਰਮੀ ਕਿਸੇ ਪ੍ਰੀਖਿਆ ਤੋਂ ਘੱਟ ਨਹੀਂ। ਦੂਜੇ ਪਾਸੇ ਬੇਰੁਜ਼ਗਾਰੀ ਹੈ, ਲੋਕਡਾਊਨ ਹੈ। ਅਗਲੇ 2 ਦਿਨ ਪੰਜਾਬ ਨੂੰ ਅਜੇ ਗਰਮੀ ਝੱਲਣੀ ਪੈਣੀ ਹੈ। ਪੰਜਾਬ ਦੇ ਵੱਡੇ ਸ਼ਹਿਰਾਂ 'ਚ ਪਾਰਾ 2 ਤੋਂ 2.5 ਡਿਗਰੀ ਸੈਲਸੀਅਸ ਤੱਕ ਚੜ੍ਹ ਗਿਆ ਔਰ ਮਾਲਵੇ ਦੇ ਰੇਤਲੇ ਇਲਾਕੇ ਵਧੇਰੇ ਕਰਕੇ ਤਪਦੇ ਰਹੇ। ਨਵੀਂ ਦਿੱਲੀ ਤੋਂ ਰਿਪੋਰਟਾਂ ਆਈਆਂ ਕਿ ਭਾਰਤੀ ਮੌਸਮ ਵਿਭਾਗ ਨੇ ਆਖਿਆ ਉੱਤਰ ਭਾਰਤ ਵਿੱਚ ਪੈ ਰਹੀ ਅੰਤਾਂ ਦੀ ਗਰਮੀ ਤੋਂ ਤਪਸ਼ 28 ਮਈ ਤੋਂ ਬਾਅਦ ਕੁਛ ਰਾਹਤ ਮਿਲਣ ਦੀ ਉਮੀਦ ਹੈ। ਮੌਸਮੀ ਮਾਰ ਕਹਿੰਦੇ ਆ ਕਿ 29 ਤੋਂ 30 ਮਈ ਨੂੰ ਉੱਤਰੀ ਭਾਰਤ ਦੇ ਕਈ ਹਿੱਸਿਆਂ 'ਚ ਧੂੜ ਭਰੀਆਂ ਹਨੇਰੀਆਂ ਚੱਲਣਗੀਆਂ। ਗਰਜ ਨਾਲ ਛਿੱਟੇ ਵੀ ਪੈਣ ਦੀ ਪਿਸ਼ੇਨਗੋਈ ਕੀਤੀ ਗਈ ਹੈ। ਨਿੰਦਰ ਘੁਗਿਆਨਵੀ ਨੂੰ ਤੁਸੀਂ ਖਬਰਾਂ ਦੇ ਪਹਿਲੇ ਹਿੱਸੇ ਵਿੱਚ ਸੁਣ ਰਹੇ ਸੀ, ਦੂਜਾ ਹਿੱਸਾ ਵੀ ਤਿਆਰ ਹੈ। ਫਿਲਹਾਲ ਵਾਰੀ ਕੁਝ ਇੱਕ ਸੰਦੇਸ਼ਾਂ ਦੀ। ਨਿੰਦਰ ਘੁਗਿਆਨਵੀ ਖਬਰਾਂ ਦਾ ਦੂਜਾ ਹਿੱਸਾ ਪੇਸ਼ ਕਰਦਾ ਨਵੀਂ ਦਿੱਲੀ ਤੋਂ ਖਬਰ। ਚੀਨ ਅਤੇ ਭਾਰਤ ਵਿਚਾਲੇ ਵੱਧਦੇ ਤਣਾਅ ਦੇ ਤਹਿਤ ਪਹਿਲਾਂ ਅੱਜ ਦੁਪਹਿਰੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਉਚਾਲਾ ਫੌਜੀ ਅਫਸਰਾਂ ਨਾਲ ਮੁਲਾਕਾਤ ਕੀਤੀ ਸੀ। ਉਸ ਬਾਅਦ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੇ ਦਫ਼ਤਰ 'ਚ ਚੀਨ ਭਾਰਤ ਸੰਬੰਧਾਂ ਦੀ ਸਮੀਖਿਆ ਬਾਰੇ ਚਰਚਾ ਕੀਤੀ ਹੈ। ਹਰਿਆਣਾ ਭਾਜਪਾ ਦਾ ਇੱਕ ਨੇਤਾ ਕਥੂਰੀਆ ਆਪਣੀ ਮਹਿਲਾ ਮਿੱਤਰ ਨੂੰ 3ਜੀ ਮੰਜ਼ਿਲ ਚੜ੍ਹਿਆ ਮਿਲਣ। ਜਦੋਂ ਪਤਾ ਲੱਗਿਆ ਕਿ ਉਹਦੇ ਪਰਿਵਾਰਕ ਮੈਂਬਰ ਆ ਕੇ ਬੂਹੇ ਖੜਕਾਉਂਦੇ ਆ ਤਾਂ ਉਹਨਾਂ 3ਜੀ ਮੰਜ਼ਿਲ ਤੋਂ ਛਾਲ ਮਾਰ ਕੇ ਲੱਤਾਂ ਗੋਡੇ ਤੜਵਾਲੇ। ਲੋਕਾਂ ਨੇ ਵੀਡੀਓ ਬਣਾ ਕੇ ਵਾਇਰਲ ਕੀਤੀ ਅਤੇ ਮੌਕੇ 'ਤੇ ਪੁਲਿਸ ਵੀ ਬੁਲਾਈ ਅਤੇ ਉਹਦੀ ਲਾਪਾਵੀ ਖਾਸੀ ਕੀਤੀ ਹੈ। ਕੋਰੋਨਾ ਦੇ ਮੱਦੇਨਜ਼ਰ ਅੱਜ ਹੁਸ਼ਿਆਰਪੁਰ ਜ਼ਿਲ੍ਹੇ 'ਚ 4 ਹੋਰ ਨਵੇਂ ਕੋਰੋਨਾ ਕੇਸ ਆਏ। ਕੁੱਲ ਗਿਣਤੀ ਹੁਸ਼ਿਆਰਪੁਰ 'ਚ 111 ਹੋ ਗਈ ਹੈ। ਟਾਂਡਾ 'ਚ ਨਵੇਂ ਕੇਸ ਦਰਜ ਕੀਤੇ ਗਏ ਔਰ ਅੰਮ੍ਰਿਤਸਰ ਵਿੱਚ ਅੱਜ 2 ਹੋਰ ਕੋਰੋਨਾ ਕੇਸ ਜਿਹੜੇ ਹੈ ਪੋਜ਼ਿਟਿਵ ਪਾਏ ਗਏ। ਸ਼ਿਮਲਾ ਵਿੱਚ 30 ਜੂਨ ਤੱਕ ਕਰਫਿਊ ਲੱਗਿਆ ਰਹੇਗਾ। ਪੂਰੇ ਭਾਰਤ ਵਿੱਚ 57,720 ਲੋਕ ਹੁਣ ਤੱਕ ਕੋਰੋਨਾ ਤੋਂ ਠੀਕ ਹੋਏ ਨੇ। ਖਬਰ ਕੋਟਕਪੂਰਿਓਂ ਹੈ। ਫਾਈਨਾਂਸ ਕੰਪਨੀ ਦੇ ਮਾਲਕ ਵੱਲੋਂ ਇਕਾਂਤਵਾਸ ਦੌਰਾਨ ਆਪਣੇ ਦੋਸਤਾਂ ਨੂੰ ਦਾਰੂ ਪਾਰਟੀ ਦੇਣ ਦਾ ਮਾਮਲਾ ਭਖ ਗਿਆ ਹੈ। ਸਿਹਤ ਵਿਭਾਗ ਕੋਟਕਪੂਰਾ ਮਾਮਲੇ ਦੀ ਜਾਂਚ ਕਰਦਾ ਹੈ। ਫਿਲਹਾਲ ਹੁਣ ਇਸ ਵਿਅਕਤੀ ਨੂੰ ਉਸ ਦੇ ਘਰ 'ਚ ਹੀ ਇਕਾਂਤਵਾਸ ਤੋਂ ਕੱਢ ਕੇ ਸ਼ਹਿਰ ਦੇ ਹੋਟਲ ਦੇਵ ਹੈਵਨ 'ਚ ਇਕਾਂਤਵਾਸ ਕੀਤਾ ਗਿਆ। ਸੂਤਰ ਦੱਸਦੇ ਹੈ ਇਹ ਵਿਅਕਤੀ ਕੁਝ ਦਿਨ ਪਹਿਲਾਂ ਵਿਦੇਸ਼ ਤੋਂ ਭਾਰਤ ਪਰਤਿਆ। ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਇਸ ਨੂੰ ਘਰ 'ਚ ਇਕਾਂਤਵਾਸ ਕੀਤਾ ਗਿਆ ਸੀ। ਇਸ ਦੌਰਾਨ ਸੂਚਨਾ ਮਿਲੀ ਕਿ ਇਕਾਂਤਵਾਸ ਦੇ ਅਗਲੇ ਦਿਨ ਹੀ ਇਸ ਨੇ ਆਪਣੇ ਘਰ ਵਿੱਚ ਕੁਛ ਦੋਸਤਾਂ ਨੂੰ ਬੁਲਾ ਕੇ ਦਾਰੂ ਪਾਰਟੀ ਕੀਤੀ। ਠੇਕੇਦਾਰ ਹੁਣ ਸ਼ਰਾਬ ਦੇ ਠੇਕੇ ਛੱਡਣ ਲੱਗ ਪਏ। ਪੰਜਾਬ 'ਚ ਸਭ ਤੋਂ ਵੱਧ ਲੁਧਿਆਣਾ ਜ਼ਿਲ੍ਹਾ ਪ੍ਰਭਾਵਿਤ ਹੈ। ਨਵੀਂ ਆਬਕਾਰੀ ਘਾਟੇ ਦਾ ਮੁੱਢ ਵੱਜਣ ਲੱਗਿਆ। ਚਰਨਜੀਤ ਭੁੱਲਰ ਦੀ ਰਿਪੋਰਟ ਹੈ। ਪੰਜਾਬ 'ਚ ਕੋਵਿਡ-19 ਦੌਰਾਨ ਠੇਕੇਦਾਰ ਹੁਣ ਸ਼ਰਾਬ ਦੇ ਠੇਕੇ ਛੱਡਣ ਲੱਗੇ ਆ, ਜਿਸ ਤੋਂ ਨਵੇਂ ਆਬਕਾਰੀ ਘਾਟੇ ਦਾ ਮੁੱਢ ਵੱਜਦਾ ਨਜ਼ਰ ਆਉਂਦਾ ਹੈ। ਪੰਜਾਬ ਸਰਕਾਰ 'ਤੇ ਦਬਾਅ ਬਣਾਉਣ ਦਾ ਠੇਕੇਦਾਰਾਂ ਦੇ ਪੈਂਤੜਾ ਵੀ ਹੋ ਸਕਦਾ, ਪਰ ਠੇਕੇਦਾਰ ਐਤਕੀ ਕਾਰੋਬਾਰ ਨੂੰ ਘਾਟੇ ਦਾ ਸੌਦਾ ਦੱਸ ਰਿਹਾ। ਸਰਕਾਰ ਇਸ ਗੱਲੋਂ ਫਿਕਰਮੰਦ ਸੀ ਕਿ ਬਕਾਇਆ ਰਹਿੰਦੇ ਠੇਕੇ ਨਿਲਾਮ ਨਹੀਂ ਹੋ ਰਹੇ, ਪਰ ਉੱਪਰੋਂ ਪੁਰਾਣੇ ਨਿਲਾਮ ਹੋਏ ਠੇਕਿਆਂ ਨੂੰ ਵੀ ਤਾਲੇ ਵੱਜਣ ਲੱਗ ਪਏ। ਜਾਣਕਾਰੀ ਅਨੁਸਾਰ ਸਾਬਕਾ ਵਿਧਾਇਕ ਫਰੀਦਕੋਟ ਤੋਂ ਦੀਪ ਮਲਹੋਤਰਾ ਨੇ ਕਈ ਜ਼ਿਲ੍ਹਿਆਂ 'ਚ ਸ਼ਰਾਬ ਦੇ ਠੇਕੇ ਬੰਦ ਕੀਤੇ ਆ। ਫਰੀਦਕੋਟ 'ਚ 4 ਗਰੁੱਪ ਅੱਧ ਵਿਚਾਲੇ ਛੱਡੇ ਗਏ, ਜਦਕਿ ਫਾਜ਼ਿਲਕਾ 'ਚ 13 ਗਰੁੱਪਾਂ ਤਹਿਤ ਚੱਲਦੇ ਸੈਂਕੜੇ ਠੇਕਿਆਂ ਨੂੰ ਤਾਲੇ ਵੱਜੇ ਆ। ਜਲੰਧਰ 'ਚ ਪੁਲਿਸ ਦੇ ਦਬਾਅ ਨਾਲ ਕੁਝ ਠੇਕੇ ਖੁੱਲ੍ਹੇ। ਕੁਝ ਠੇਕੇਦਾਰਾਂ ਨੇ ਮੰਨਿਆ ਕਿ ਉਹਨਾਂ ਨੂੰ ਪੁਲਿਸ ਨੇ 9 ਵਜੇ ਤੱਕ ਖੋਲ੍ਹਣ ਦੀ ਛੋਟ ਦਿੱਤੀ ਹੈ, ਕਿਉਂਕਿ ਠੇਕਿਆਂ ਉੱਤੇ ਵਿਕਰੀ 5 ਵਜੇ ਹੀ ਸ਼ੁਰੂ ਹੋ ਜਾਂਦੀ ਹੈ। ਅੰਮ੍ਰਿਤਸਰ ਸਾਹਿਬ ਤੋਂ ਖਬਰ। ਕੋਰੋਨਾ ਸੰਕਟ ਦੌਰਾਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਅੱਜ ਸੰਕੇਤਕ ਤੌਰ 'ਤੇ ਹੀ ਮਨਾਇਆ ਗਿਆ। ਕੋਰੋਨਾ ਮਹਾਂਮਾਰੀ ਕਾਰਨ ਇਸ ਵਾਰ ਸ਼ਹੀਦੀ ਪੁਰਬ ਮੌਕੇ ਸਿੱਖ ਸ਼ਰਧਾਲੂਆਂ ਦਾ ਜਥਾ ਵੀ ਪਾਕਿਸਤਾਨ ਨਹੀਂ ਗਿਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਸੰਗਤ ਨੂੰ ਘਰਾਂ 'ਚ ਰਹਿ ਕੇ ਗੁਰਬਾਣੀ ਪਾਠ 'ਤੇ ਅਰਦਾਸ ਕਰਨ ਦੀ ਅਪੀਲ ਕੀਤੀ ਸੀ। ਸਿੱਖ ਸ਼ਰਧਾਲੂਆਂ ਨੇ ਸੋਸ਼ਲ ਸਾਈਟਾਂ ਉੱਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀਆਂ ਤਸਵੀਰਾਂ ਸਾਂਝੀਆਂ ਕਰਕੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਅਤੇ ਸ਼ਰਧਾਂਜਲੀ ਵੀ ਨਾਲ ਭੇਟ ਕੀਤੀ ਹੈ। ਚੰਡੀਗੜ੍ਹ ਤੋਂ ਰਿਪੋਰਟ। ਪੰਜਾਬ ਸਰਕਾਰ ਨੇ ਮੁੱਖ ਸਕੱਤਰ ਸੇਵਾ ਮੁਕਤੀ ਮਗਰੋਂ ਚੇਅਰਮੈਨ ਲਾਉਣ 'ਤੇ ਅੰਦਰ ਖਾਤੇ ਤਿਆਰੀ ਕਰ ਲਈ ਹੈ। ਸੂਤਰਾਂ ਅਨੁਸਾਰ ਮੁੱਖ ਸਕੱਤਰ ਕਰਨ ਅਵਤਾਰ ਸਿੰਘ ਨੂੰ ਵਾਟਰ ਰੈਗੂਲੇਟਰੀ ਅਥਾਰਟੀ ਦਾ ਚੇਅਰਮੈਨ ਲਾਏ ਜਾਣ ਦੀ ਯੋਜਨਾ ਲਗਭਗ ਕੈਪਟਨ ਸਾਹਿਬ ਬਣਾ ਚੁੱਕੇ ਨੇ। ਕਰਨ ਅਵਤਾਰ ਨੇ ਅਗਸਤ ਮਹੀਨੇ 'ਚ ਰਿਟਾਇਰ ਹੋਣਾ। ਦੱਸਣਯੋਗ ਹੈ 3 ਕੈਬਨਿਟ ਮੰਤਰੀਆਂ ਅਤੇ ਮੁੱਖ ਮੰਤਰੀ ਦਾ ਪੇਚਾ ਪਿਆ ਹੋਇਆ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪੂਰੀ ਤਰ੍ਹਾਂ ਮੁੱਖ ਸਕੱਤਰ ਦੀ ਪਿੱਠ 'ਤੇ ਖੜ੍ਹੇ ਹੈ।
ਪੰਜਾਬ ਦੇ ਦੋ ਮੰਤਰੀਆਂ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸੁਝਾਅ ਦਿੱਤਾ ਕਿ ਮੁੱਖ ਸਕੱਤਰ ਕਰਨ ਅਵਤਾਰ ਦੇ ਅਸਵੀਕਾਰਯੋਗ ਵਿਵਹਾਰ ਖਿਲਾਫ਼ ਮਤੇ 'ਤੇ ਸੂਬਾ ਕੈਬਨਿਟ ਨੂੰ ਫੈਸਲਾ ਲੈਣ ਦਿੱਤਾ ਜਾਏ। ਸੂਬੇ ਦੇ ਮੰਤਰੀਆਂ ਜਿਨ੍ਹਾਂ ਵਿੱਚ ਮਨਪ੍ਰੀਤ ਬਾਦਲ ਅਤੇ ਚਰਨਜੀਤ ਚੰਨੀ ਸਨ, ਮੁੱਖ ਮੰਤਰੀ ਨਾਲ ਇਹਨਾਂ ਨੇ ਸਿਸਵਾ ਫਾਰਮ ਹਾਊਸ 'ਤੇ ਮੀਟਿੰਗ ਵੀ ਇਸ ਮੁੱਦੇ 'ਤੇ ਕੀਤੀ ਹੈ। ਕੱਲ੍ਹ ਕੈਪਟਨ ਸਰਕਾਰ ਦੀ ਕੈਬਨਿਟ ਮੀਟਿੰਗ ਹੋ ਰਹੀ ਹੈ, ਸਭ ਦੀਆਂ ਨਜ਼ਰਾਂ ਇਸ ਮੀਟਿੰਗ ਉੱਤੇ ਟਿਕੀਆਂ ਹੋਈਆਂ ਨੇ। ਇਹ ਮੀਟਿੰਗ ਜਿਹੜੀ ਹੈ ਸੈਕਟਰੀਏਟ ਵਿੱਚ ਵੀ ਹੋ ਸਕਦੀ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਬਲਬੀਰ ਸਿੰਘ ਸੀਨੀਅਰ ਹਾਕੀ ਓਲੰਪੀਅਨ ਅਤੇ ਭਾਈ ਵਰਿਆਮ ਸਿੰਘ ਦੀਆਂ ਮੌਤਾਂ 'ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਇਹਨਾਂ ਹਸਤੀਆਂ ਨੂੰ ਪੰਜਾਬ ਦਾ ਮਾਣ ਦੱਸਿਆ। ਗਾਇਕ ਸਿੱਧੂ ਮੂਸੇਵਾਲਾ ਨੂੰ ਪਰਸੋਂ ਪੁਲਿਸ ਫੜਨ ਗਈ ਸੀ, ਪਰ ਉਹ ਘਰ ਨਹੀਂ ਸੀ ਮਿਲਿਆ ਅਤੇ ਹੁਣ ਉਸਨੇ ਕੋਰਟ ਵਿੱਚ ਆਪਣੀ ਜ਼ਮਾਨਤੀ ਅਰਜ਼ੀ ਪਾਈ ਹੈ। ਕੱਲ੍ਹ ਫੈਸਲਾ ਆਵੇਗਾ। ਉਹਨਾਂ ਪੁਲਿਸ ਵਾਲਿਆਂ ਨੇ ਵੀ ਅਰਜ਼ੀ ਪਾਈ ਹੈ ਜਿਨ੍ਹਾਂ ਨੇ ਇਹਨੂੰ ਹਥਿਆਰ ਚਲਾਉਣ ਵਾਸਤੇ ਆਗਿਆ ਦਿੱਤੀ ਸੀ ਅਤੇ ਇਸ ਦੇ ਨਾਲ ਜਾ ਕੇ ਉਹ ਖੜੋਤੇ ਨਜ਼ਰ ਆਏ ਸਨ। ਮੌਸਮ ਦਾ ਹਾਲ ਤੁਹਾਨੂੰ ਫਿਰ ਤੋਂ ਦੱਸ ਦਈਏ। ਗਰਮੀ ਨੇ ਹੁਣ ਅੱਤ ਚੁੱਕ ਰੱਖੀ ਹੈ, ਲੋਕਾਂ ਨੇ ਹਾਏ ਤੌਬਾ ਗਰਮੀ ਤੋਂ ਹਾਏ ਤੌਬਾ ਕਰਨੀ ਸ਼ੁਰੂ ਕਰ ਦਿੱਤੀ ਹੈ। ਟੂਟੀਆਂ ਵਿੱਚ ਇੰਨਾ ਪਾਣੀ ਗਰਮ ਆ ਰਿਹਾ ਅਤੇ ਨਾਲ ਨਾਲ ਨਲਕੇ ਗੇੜਨ ਤੋਂ ਵੀ ਲੋਕ ਗੁਰੇਜ ਕਰਦੇ ਆ, ਕਿਉਂਕਿ ਪਾਣੀ ਤਾਂ ਤੱਤਾਂ ਨਾਲੀਆਂ 'ਚ ਆਉਣਾ ਹੀ ਆਉਣਾ, ਹੱਥੀਆਂ ਵੀ ਨਲਕਿਆਂ ਦੀਆਂ ਤਪ ਜਾਂਦੀਆਂ। ਖਬਰਾਂ ਦਾ ਦੂਜਾ ਹਿੱਸਾ ਤੁਸੀਂ ਨਿੰਦਰ ਕੋ ਗਿਆਨਵੀਂ ਤੋਂ ਸੁਣਿਆ। ਦਿਓ ਇਜਾਜ਼ਤ, ਆਪਾਂ ਮਿਲਾਂਗੇ ਕੱਲ੍ਹ। ਤਦ ਤੱਕ ਲਈ ਰੱਬ ਰਾਖਾ।